चैनल देख रहे सारे दर्शकों सत श्री अकाल। पहला तो अज का युग जिहड़ा मशीनी युग आ गया जिथे कि पुराने चीज़ा जड़िया सीगिया जिमें कि चट्ठू वट्ठा वेख्या होएगा किसी ने जां होर पुरानी चीज़ा जिहड़ियां पुरातन समय दी चलदियां आ रही सी उह अलोप हुंदियां जा रही। अजकल हर चीज़ मशीनी आ रही है, कणक की बिजाई कटाई ला लो, कंबाइन चल पईआं, होर कई मशीन आ गई, रैपर चल पे ने। लेकिन जिहड़े पुराने समय में एक छज हुंदे सीगे, जिहड़े अजकल दी नौजवान पीढ़ी उन्होंने नहीं सुनिया, लेकिन पुराने समय छज हुंदे सी, उह पहलां काफ़ी प्रचलित रहे आ। को उन्हां दा काम हुंदा सीगा कणक नूं सफाई सफुई करन दा, घरां च जनानियां करदियां सीगियां, कणक लै आउणी ते छज नाल सफाई करके ते फिर आटा भिउण जांदियां सीगियां। लेकिन वह हौली हौली मुकता जा रहा, किसी को पता भी नहीं होना भी छज की चीज़ आ। असं सारियां अज ऐसे इलाके पहुँचे हाँ जिथे छज बनाउंदे ने, गरीबी लोग ने छज बना के गुजारा करते हैं, निके निके बच्चे पालन पोषण करते हैं छज बना के। लेकिन ये किता जिहड़ा हौली हौली मुकता जा रहा, अलोप हुंदा जा रहा। लेकिन किते किते वेख्या जाए तो गरीब लोग इन्हां दा ही पालन पोषण करके इस चीज़ तो गुजारा करके तो अपने घर का गुजारा करते हैं। तुसीं वेख रहे हो भी जे छोटी लड़की भी एक कड़ी है, वह मेहनत मजूरी करके तो छज बनाउण दे विच लगी अपने घरदिआं नाल, तो छज किद्दां बंदे आओ तुहानूं गलबात भी कराउंदे आ, उहनां नाल पुछदे भी हाँ भी किन्ना चिर हो गया इहनूं करदिआं छज, तो इन्हां ने होर किता क्यों नहीं फड़िया, सिर्फ छज बनाउण दा क्यों किता फड़िया, क्योंकि छज तां अजकल अलोप हुंदे जा रहे। कोई कोई टावा टावा ही हैगा जिहड़ा छज बना के इदां जां घरां विच कणक वगैरह छड्डदे ने। आओ गल करदे आ इस घर वालिआं नाल, परिवार वालिआं नाल की कहना है इन्हां दा। हाँ जी सत श्री अकाल जी। सत श्री अकाल जी। की नाम है तुहाडा? मेरा नाम लाजो। अच्छा जी, ये तुसी छज कदों तो बनाउण दे हो? ये असीं तो साडा गां बाबे हुंदे सी, हाँ जी ती हो ही गया 60-70 साल ही हो गए छज बनाउंदे आ, दादे बाबे बनाउंदे साडे, हाँ जी। तो यही वेखो जी हुण फिर मजबूरी करके छज फिर छड्डे सी, फिर मजबूरी करके फिर कीते आ, भुखे मर जाने फिर की करना सी, करजे चक चक के ते पैसे खाते आ, पैलस बंद हो गए, तो फिर हुण की करना वा, यही कुछ करना सी असीं। हाँ जी, ये महंगाई बड़ी, ये कुछ नहीं बचता वा, ये जिवें आपां कोई गल्ला पा लईए तो गले वांगू 2-2 रुपये बिच जोड़ी दे, ये हैगा, होर कुछ नहीं ये है। हाँ जी। नहीं तो छज तुसीं बनाउंदे हो तो इस तो पहला की काम करते सी, जे करोना करके तुसीं कह रहे भी नहीं गुजारा हुंदा? इस करके बाहर चल जाते हुंदे सी, बाहर ना कि मग छिकू बेचण चल जाते सी, ते भी बाहर बीबियां चंगीआं हुंदीआं सी, उन्हां बीबियां ने सानूं माल मूल देना ते समान, फिर इदां गुजारा कीता वा। हाँ जी, पैलस भी बंद हो गए सी, ते पैलस मारे चल आपदी रिजक रोटी मिलदी सी, ते उह भी हो गए, ते फिर हुण बच्चे भुखे मरदे ने, ते फिर ये फिर काम कीता वा। ਕਿੰਨੇ ਬੱਚੇ ਤੁਹਾਡੇ? ਮੇਰੀਆਂ ਵੀ ਦੋ, ਇੱਕ ਲੜਕਾ ਵਾ ਅਤੇ 2 ਲੜਕੀਆਂ ਵਾ ਅਤੇ 1 ਪੋਤੀ ਪੋਤਾ ਵਾ। ਅਤੇ ਸਾਰੇ ਜਣੇ ਇਹੀ ਕੰਮ ਕਰਦੇ, ਛੱਜ ਬਣਾਉਂਦਾ ਤੁਹਾਡੇ ਨਾਲ ਕਰਦੇ? ਹਾਂਜੀ, ਇਹ ਹੁਣ ਅੱਜ ਕੱਲ੍ਹ ਦੀਆਂ ਕੁੜੀਆਂ ਹੁਣ ਮਾੜਾ ਮੋਟਾ ਕਰਦੀਆਂ ਨਹੀਂ, ਇਹਨਾਂ ਤੋਂ ਹੁੰਦੇ ਆ। ਹਾਂਜੀ, ਇੱਕ ਮੇਰਾ ਕਾਕਾ ਵਾ, ਉਹ ਵੀ ਇਹੀ ਕੰਮ ਕਰਦਾ ਜੀ। ਹਾਂ, ਉਹ ਵਿਚਾਰਾ ਦਿਹਾੜੀ ਪੱਤਾ ਕਰਦਾ, ਉਹਨੂੰ ਕਰਨਾ ਨਹੀਂ ਆਉਂਦਾ। ਮਾੜਾ ਮੋਟਾ ਜਿਵੇਂ ਜਾਗੋ ਕਰਦੇ ਆ, ਉਹ ਚ ਲੋੜ ਪੈਂਦੀ ਆ। ਤੇ ਤੁਹਾਡਾ ਵਿਚਾਰ ਕਿਦਾਂ ਹੁੰਦਾ ਛੱਜਾਂ ਦਾ? ਤੇ ਫਿਰ ਅਸੀਂ ਹੁਣ ਕੀ ਕਰੀਏ? ਕਿੰਨੇ ਕੁ ਛੱਜ ਵਿਕ ਜਾਂਦਾ ਰੇ? ਹਾਂਜੀ, ਇਹ ਛੱਜ ਵਿਕ ਜਾਂਦੇ, ਕੋਈ 10 ਵਿਕ ਜਾਂਦੇ, ਕੋਈ 20 ਵਿਕ ਜਾਂਦੇ ਆ ਰੋਜ਼ ਦੇ। ਹਾਂਜੀ, ਇਸ ਕਰਕੇ ਵੀ ਇਹ ਤਾਂ ਪਰੇਸ਼ਾਨੀ ਲੱਗੀ ਹੋਈ ਆ, ਕੀ ਕਰਨਾ ਵੀ ਮੁੱਲ ਦਾ ਹੀ ਆ ਸਾਰਾ ਕੁਛ। ਹਾਂਜੀ, ਕਿੱਥੋਂ ਲੈ ਕੇ ਆਉਂਦੇ ਕੰਨੇ ਤੁਸੀਂ? ਇਹ ਖਾਨੇ ਅਸੀਂ ਇੱਥੋਂ ਲੱਕੜ ਮੰਡੀਓਂ ਮੁੱਲ ਖਰੀਦਦੇ ਹੋ? ਮੁੱਲ ਇਹ ਵੀ ਬਾਹਰੋਂ ਲੈ ਲੈਂਦੇ, ਜਿਵੇਂ ਹੁਣ ਆਪਾਂ ਉਹਨਾਂ 'ਤੇ ਵਗ ਜਾਈਏ ਸੜਕਾਂ 'ਤੇ, ਜੇ ਉੱਥੋਂ ਮਿਲ ਜਾਣ ਤਾਂ ਫਿਰ ਉਹ ਬੇਲਦਾਰ ਪੈ ਜਾਂਦੇ ਆ, ਫਿਰ ਉਹਨਾਂ ਨੂੰ 1000 1500 ਦੇਣਾ ਪੈਂਦਾ, ਫਿਰ ਤੁਹਾਨੂੰ ਮਹਿੰਗੇ ਪੈ ਜਾਂਦੇ ਆ। ਤੁਸੀਂ ਵੀ ਛੱਜ ਦਾ ਰੇਟ ਵੀ ਵਧਾ ਦਿੰਦੇ ਹੋ? ਨਹੀਂ, ਛੱਜ ਦਾ ਸਾਡਾ 100 ਰੁਪਏ ਤੋਂ ਵੱਧ ਦਿੰਦੇ ਨਹੀਂ ਸਾਨੂੰ। ਹਾਂਜੀ, ਲਾਗਤ ਸਾਰੀ ਇਹਦੇ ਛੱਜ ਪਿੱਛੇ ਸਾਨੂੰ 20 ਰੁਪਏ, ਪਤਾ ਨਹੀਂ 20 ਰੁਪਏ ਬਚਦੇ ਆ। ਹਾਂਜੀ, ਅਤੇ ਤੁਹਾਡੇ ਘਰ ਵਾਲੇ ਕੀ ਕੰਮ ਕਰਦੇ ਜੀ? ਉਹ ਵਿਚਾਰਾ ਛੱਜਾਂ ਦਾ ਛੱਜ ਲੈ ਕੇ ਗਿਆ, ਉਹ ਛੱਜ ਬਣਾਉਂਦਾ ਵਾ। ਅੱਛਾ, ਉਹ ਲੈ ਕੇ ਚਲੇ ਗਏ ਹੁਣ? ਹਾਂਜੀ, ਵੇਚਣ ਗਏ ਨੇ ਬਾਜ਼ਾਰ? ਹਾਂਜੀ, ਵੇਚਣ ਗਏ ਆ। ਅਤੇ ਹੋਰ ਬਾਕੀ ਤੁਸੀਂ ਵੀ ਜਾਂਦੇ ਵੇਚਣ? ਨਹੀਂ, ਮੈਂ ਨਹੀਂ ਵੇਚਣ ਜਾਂਦੀ, ਮੈਂ ਇੱਥੇ ਘਰੇ ਬਣਾਉਂਦੇ ਹਾਂ। ਅੱਛਾ, ਤੁਸੀਂ ਬਣਾਈ ਜਾਣੇ ਆ ਅਤੇ ਉਹਨਾਂ ਨੇ ਵੇਚੀ ਜਾਣੇ ਆ? ਹਾਂਜੀ, ਉਹਨਾਂ ਨੇ ਵੇਚਣੇ ਆ। ਅਤੇ ਘਰ ਦਾ ਗੁਜ਼ਾਰਾ ਤੁਹਾਡਾ ਕਿੱਦਾਂ ਹੁੰਦਾ? ਕੋਈ ਛੱਜ ਤਾਂ ਚਲੋ ਮੰਨ ਲਓ ਵੀ 10-20 ਦੇ, ਕੋਈ 10 ਛੱਜ ਵੇਚ ਕੇ ਰੋਜ਼ ਦੇ, ਫਿਰ ਹੁਣ ਕੀ ਕਰੀਏ ਜੀ?
हूँ मजबूरी मारे हूँ कितने जाइए हूँ बच्चे मुंडा लेना 300 रुपये घर दी दे पूरे पूर भी नहीं चढ़ता वा तो की करना वा हूँ भुखे मारे तो परौने यही कुछ करना वा कोई नहीं साढ़े वो है छज के बच्चे साढ़ा कुछ भी नहीं बनता है जी रोटी पूरी पता नहीं किदा कर दी ते होर कोई कई किते शुरू होए ने ते होर कोई किता फड़ने छज्जा दा किता तुसीं क्यों फड़िया छज्जा दा किता भी साडी पिछली खानदानी दा एक ओदो ते चलदे सी ना छज्ज ओ बाबा रिवाज सीगा छज्जा दा हर घर च हुंदे सी लोकी कणक भौंदे छज्ज दा करदे सीगे ते हुण ते घट गया ते हुण मजबूरी मारे किते असीं आखा भी सानूं मजबूरी आ ते चल कोई छज्ज सौ कर लैणे आ ते फिर मजबूरी मारे किता वा ਇੱਥੇ ਇੱਥੇ ਹੋਰ ਵੀ ਕੋਈ ਛੱਜ ਬਣਾਉਂਦੇ ਆ ਛੱਜ ਬਣਾਉਂਦੇ ਸਾਡੇ ਪਹਿਲਾਂ ਸਾਰੇ ਬਣਾਉਂਦੇ ਹੁਣ ਸਾਡੇ ਇੱਥੇ 3 ਘਰ ਬਣਾਉਂਦੇ ਛੱਜ ਬਾਕੀ ਛੱਡ ਗਏ ਸਾਰੇ ਛੱਡ ਗਏ ਆ ਕਿਉਂ ਇਸ ਕਰਕੇ ਚ ਬਚਦਾ ਕੁਛ ਨਹੀਂ ਆ ਕਿਉਂ ਅੱਗੇ ਛੱਜ ਲੋਕੀ ਮਸ਼ੀਨਾਂ ਛੱਜ ਨਾਲ ਪੀਣ ਕਰਦੀਆਂ ਸੀ ਬੀਬੀਆਂ ਹੁਣ ਲੋਕੀ ਮਸ਼ੀਨਾਂ ਦੇ ਵਿੱਚ ਕਰਦੇ ਹਾਂਜੀ ਕੱਲ੍ਹ ਸਾਰੇ ਹੋ ਗਿਆ ਅਤੇ ਸਾਰੇ 15 ਛੱਜ ਵੇਚ ਕੇ ਆਇਆ ਸਾਰੀ ਦਿਹਾੜੀ ਦੀ ਹਾਂਜੀ ਅੱਛਾ ਜੀ ਉਹੀ ਨਾ ਵੀ ਛੱਜ ਤੇ ਹੁਣ ਬਹੁਤ ਘੱਟ ਵਿਕਦੇ ਨੇ ਤੇ ਲੋਕੀ ਲੈਂਦੇ ਵੀ ਨਹੀਂਗੇ ਤੁਹਾਡਾ ਗੁਜ਼ਾਰਾ ਵੀ ਬਹੁਤ ਮੁਸ਼ਕਲ ਹੁੰਦਾ ਹਾਂਜੀ ਹਾਂਜੀ ਤੇ ਬੱਚੇ ਸਕੂਲ ਜਾਂਦੇ ਤੁਹਾਡੇ ਨਹੀਂ ਬੱਚੇ ਜਾਂਦੇ ਸਕੂਲ ਪੋਤਰੀ ਹੈਗੀ ਆ ਤੇ ਸਕੂਲ ਬੰਦ ਹੋ ਗਏ ਤੇ ਹੁਣ ਨਾ ਕੀਤਾ ਨਹੀਂ ਜਾਂਦੇ ਬੱਚੇ ਤੁਹਾਡੇ ਨਾਲ ਲੱਗੇ ਛੱਜ ਛੱਜ ਬਣਾਉਣ ਦੇ ਉਹ ਵਿਚਾਰੇ ਮਾੜਾ ਮੋਟਾ ਘੱਟ ਹੀ ਕਰਦੇ ਛੱਜ ਉਹ ਕਰ ਲੈਂਦੇ ਆ ਗੁੱਡੀਆਂ ਮਾਂ ਉਹਨਾਂ ਨੇ ਛੋਟੇ ਛੋਟੇ ਛੱਜ ਉਹਨਾਂ ਨੇ ਬਣਾਏ ਆ ਹਾਂਜੀ ਹੁਣ ਫਿਰ ਕੀ ਕਰਨਾ ਵਾ ਉਹ ਤੁਸੀਂ ਛੱਜਾਂ ਦੇ ਬਾਰੇ ਇਸ ਤੋਂ ਬਾਅਦ ਕੀ ਕੰਮ ਕੋਈ ਤੁਹਾਨੂੰ ਹੋਰ ਚ ਕਰਨਾ ਚਾਹੀਦਾ ਕਿ ਨਹੀਂ ਕਰਨਾ ਤੁਸੀਂ ਨਹੀਂ ਜੀ ਅਸੀਂ ਜੇ ਸਾਨੂੰ ਮਿਲ ਜੇ ਤਾਂ ਅਸੀਂ ਕਰਨਾ ਚਾਹੁੰਦੇ ਹਾਂ ਸਾਨੂੰ ਜੇ ਕੁਛ ਮਿਲ ਜੇ ਤਾਂ ਅਸੀਂ ਕਿਉਂ ਭੁੱਖੇ ਮਰਨਾ ਵਾ ਘਰ ਦੀਆਂ ਬੜੀਆਂ ਟੈਨਸ਼ਨਾਂ ਪੈਂਦੀਆਂ ਵਾ ਮਜਬੂਰੀ ਪਤਾ ਨਹੀਂ ਕਿੱਦਾਂ ਅਸੀਂ ਆਪਦੇ ਬੱਚਿਆਂ ਦੀ ਰੋਟੀ ਪੂਰਾ ਪਤਾ ਕਿੱਦਾਂ ਕਿੱਦਾਂ ਕਰਦੇ ਹਾਂ ਹਾਂਜੀ ਹਾਂਜੀ ਤੁਸੀਂ ਦੇਖਿਆ ਵੀ ਇਹ ਕਿੰਨੇ ਮਜਬੂਰੀ ਕਰਕੇ ਛੱਜ ਬਣਾਉਂਦੇ ਨੇ ਤੁਹਾਨੂੰ ਦੱਸ ਵੀ ਦਿੰਦੇ ਆ ਛੱਜ ਪਿਆ ਕਾਨੇ ਪਏ ਨੇ ਅਤੇ ਮੁੜ ਕੇ ਕਾਨੇ ਛਿੱਲ ਕੇ ਅਤੇ ਮੁੜ ਕੇ ਇਸ ਟਾਈਮ ਛੱਜ ਬਣਾ ਕੇ ਅਤੇ ਮੁੜ ਕੇ ਇਹਨੂੰ ਮੋਲਡ ਕਰਦੇ ਨੇ ਅਤੇ ਛੱਜ ਤਿਆਰ ਕਰਕੇ ਅਤੇ ਕਹਿੰਦੇ ਵੱਧ ਤੋਂ ਵੱਧ 15 ਜਾਂ 20 ਰੁਪਈਏ ਜਿਹੜੇ ਸਾਨੂੰ ਇੱਕ ਛੱਜ ਪਿੱਛੇ ਭੱਜਦੇ ਆ ਇੰਨੀ ਗਰੀਬੀ ਆ ਵੀ ਇਹ ਕੋਈ ਹੋਰ ਕੰਮ ਵੀ ਨਹੀਂ ਕਰ ਸਕਦੇ ਕਿਉਂ ਇਹਨਾਂ ਦਾ ਕਹਿੰਦੇ ਪੁਰਾਣਾ ਕੰਮ ਸਾਡਾ ਜੋ ਜੱਦੀ ਪੁਸ਼ਤੀ ਆ ਉਹ ਛੱਜ ਬਣਾਉਂਦਾ ਲੇਕਿਨ ਛੱਜ ਅੱਜ ਕੱਲ੍ਹ ਮੁੱਕ ਗਏ ਨੇ ਕੋਈ ਵਹਿੰਦਾ ਨਹੀਂ ਆ ਅਤੇ ਕੋਈ ਵੀ ਯੂਜ਼ ਨਹੀਂ ਕਰਦਾ ਪਹਿਲਾਂ ਯੂਜ਼ ਕਰਦੇ ਸੀ ਲੋਕਾਂ ਘਰਾਂ 'ਚ ਹੁਣ ਛੱਜ ਵੀ ਯੂਜ਼ ਕਰਦੇ ਆ ਉਹ ਛੋਟੀ ਬੱਚੀ ਨਾਲ ਵੀ ਗੱਲ ਕਰਦੇ ਹਾਂ ਕਿ ਛੋਟੀ ਬੱਚੀ ਵਾਲੀ ਛੱਜ ਇੱਥੇ ਛਿੱਲਣ ਦੀ ਆ ਕਾਨੇ ਹਾਂਜੀ ਬੇਟਾ ਇੱਧਰ ਕੀ ਨਾਂ ਤੇਰਾ ਮਾਨਸੀ ਜੀ ਮਾਨਸੀ ਹਾਂਜੀ ਅੱਛਾ ਅਤੇ ਤੂੰ ਮਾਤਾ ਨਾਲ ਛੱਜ ਬਣਾਈ ਕੰਮ ਕਰਦੇ ਨਾਲ ਕਰਦੀ ਆ ਹਾਂਜੀ ਵੀ ਕਿਉਂਕਿ ਪਹਿਲਾਂ ਵੀ ਉਹ ਬਣਾਉਂਦੇ ਰਹੇ ਛੱਜ ਹੁਣ ਇਹ ਬਣਾਉਂਦੇ ਨੇ ਹੁਣ ਗਾਹ ਅਗਲੀ ਪੀੜ੍ਹੀ ਵੇਖੋ ਬਣਾਉਂਦੀ ਕਿ ਨਹੀਂ ਬਣਾਉਂਦੀ ਲੇਕਿਨ ਛੱਜਾਂ ਦਾ ਕੰਮ ਮੁੱਕ ਗਿਆ ਹੁਣ ਮਸ਼ੀਨਾਂ ਯੁੱਗ ਆ ਗਿਆ ਮਸ਼ੀਨੀ ਯੁੱਗ ਆ ਗਿਆ ਹਰ ਕੰਮ ਮਸ਼ੀਨਾਂ ਕਰਨ ਡੇ ਬੰਦੇ ਘਟੀ ਜਾਣ ਡੇ ਨੇ ਅਤੇ ਹਰ ਥਾਂ ਮਸ਼ੀਨ ਆ ਰਹੀ ਹੈ ਸੋ ਇਸ ਕਰਕੇ ਸਾਨੂੰ ਆਪਣੇ ਪੁਰਾਤਨ ਵਿਰਸੇ ਨਾਲ ਜੁੜਨਾ ਚਾਹੀਦਾ ਪੁਰਾਤਨ ਚੀਜ਼ਾਂ ਜੁੜਨਾ ਚਾਹੀਦੀਆਂ ਇਹੋ ਜਿਹੀ ਚੀਜ਼ਾਂ ਜਿਹੜੀਆਂ ਅਲੋਪ ਹੋਣ ਡੀਆਂ ਨੇ ਅਲੋਪ ਹੋ ਚੁੱਕੀਆਂ ਨੇ ਇਹ ਕਿਤੇ ਕਿਤੇ ਵੇਖਣ ਨੂੰ ਮਿਲਦੀਆਂ ਕਿ ਸ਼ਹਿਰਾਂ 'ਚ ਜਾਓਗੇ ਸ਼ਹਿਰ ਤੁਹਾਨੂੰ ਨਹੀਂ ਮਿਲਣੀ ਇਹ ਸਿਰਫ ਪਿੰਡਾਂ ਥਾਵਾਂ 'ਤੇ ਮਿਲਦੀਆਂ ਸ਼ਹਿਰ 'ਚ ਨਹੀਂ ਮਿਲਦੀ ਅਤੇ ਸਾਨੂੰ ਇਸ ਚੀਜ਼ਾਂ ਨੂੰ ਜਿਉਂਦੇ ਰੱਖਣਾ ਚਾਹੀਦਾ ਇਸ ਚੀਜ਼ਾਂ ਨੂੰ ਪੁਰਾਤਨ ਚੀਜ਼ਾਂ ਨੂੰ ਅਤੇ ਸਾਂਭ ਕੇ ਰੱਖਣਾ ਚਾਹੀਦਾ ਕੈਮਰਾ ਪਰਸਨ ਜਤਿੰਦਰ ਕੁੰਡਾ ਨਾਲ ਜਸਵਿੰਦਰ ਬੇਦੀ ਗੁਰਦਾਸਪੁਰ